So students, in this lecture we will talk about types of good organization structure. So organization structure ne jede oh tin tarah de hunde ne. First is line organization, second is functional organization, and third is line and staff organization. So we will start with line organization. सो लाइन ऑर्गेनाइजेशन दे विच अथॉरिटी है जड़ी ओ फ्लो करती है डाउनवर्ड फ्रॉम टॉप टू लोअर लेवल्स. एक परसन जड़ा या ओ डेलीगेट करता है अथॉरिटी नू अपने सबॉर्डिनेट्स नू. सो लाइन ऑर्गेनाइजेशन है जड़ी ओ दो तरह दी हुंदी है. फर्स्ट इज प्योर लाइन ऑर्गेनाइजेशन एंड सेकेंड इज डिपार्टमेंटल लाइन ऑर्गेनाइजेशन. सो इन प्योर लाइन ऑर्गेनाइजेशन जिन्ने भी परसन ने वो एक ही तरह की जॉब नू परफॉर्म करते हैं. सिर्फ उहदे विच की है डिवाइडिंग हुंदी है कंट्रोल करन दे लई काम नू ते उहदी डायरेक्शन नू. फॉर एग्जाम्पल असी जदों शॉपिंग मॉल्स च शॉपिंग करन जाते हाँ तो काफ़ी सारे बिलिंग काउंटर्स हुंदे ने जिन्हां दा काम सिर्फ एक ही है वो काम की है कैश नू कलैक्ट करना. सो उस तो बाद जिहड़ा सारा का सारा कैश कलैक्ट होकर एक जगह डिपोजिट हुंदा है. सो ये तुसी डायग्राम भी देख सकते हो. मार्केटिंग मैनेजर है, मार्केटिंग मैनेजर दे अंडर तीन सेल्स सुपरवाइजर काम कर रहे हैं एंड उन्हां दे अंडर काफ़ी सारे जिहड़े सेल्समैन ने वो काम करते हैं. पर सारे दे सारे की कर रहे हैं एक ही तरह का टास्क परफॉर्म कर रहे हैं. सो ये हुंदी है जी प्योर लाइन ऑर्गेनाइजेशन. नैक्सट इज डिपार्टमेंटल लाइन ऑर्गेनाइजेशन. डिपार्टमेंटल लाइन ऑर्गेनाइजेशन दे विच जिन्नी ऑर्गेनाइजेशन आ उन्हों डिवाइड कर दिता जाता है अलग अलग डिफरेंट डिपार्टमेंट्स के. फॉर एग्जाम्पल अगर असी आ फ्लोर चार्ट देखते हैं सब तो टॉप पर आता जी कॉलेज का डायरेक्टर. उस तो बाद आते हैं तीन डिपार्टमेंट्स. तीन डिपार्टमेंट्स के तीन हैड होंगे. हैड तो बाद उन्होंने अगे तीन टीचर्स ने या चार टीचर्स ने. उस तो बाद नैक्सट आ जाते हैं जी स्टूडेंट्स. सो ए सी फॉर्मल सॉरी लाइन ऑर्गेनाइजेशन. लाइन ऑर्गेनाइजेशन दिया दो टाइप्स प्योर लाइन ऑर्गेनाइजेशन एंड डिपार्टमेंटल लाइन ऑर्गेनाइजेशन. सो नेक्स्ट असी गल करते हैं जी फंक्शनल ऑर्गेनाइजेशन दी. ए कंसेप्ट डिवेलप किया सी फ्रेडरिक टेलर ने. लाइन ऑर्गेनाइजेशन दिया अपनिया ड्रॉबैक्स सीगियां लाइक लाइन मैनेजर ते रिस्पोंसिबिलिटीज दा बर्डन सी एंड ओ हर फील्ड ऑफ बिजनेस च एक्सपर्ट नहीं बन सकता सी. लाइक जे वह परचेज डिपार्टमेंट दे विच है तो असैम्बली लाइन की नॉलेज उन्होंने नहीं मिल सकती. हर एक्टिविटी लई टाइम डिवोट करना पॉसिबल नहीं है एंड वो जिन्ना टाइम हर एक्टिविटी नू देना चाहिए है उन्ना नहीं दे पाता. सो असी पिछे डिपार्टमेंटल लाइन ऑर्गेनाइजेशन भी देख लें. अगर ऑटोमोबाइल डिपार्टमेंट दे विच कोई स्टाफ काम कर रहा है तो उन्होंने दूसरे डिपार्टमेंट्स के काम करन दी या काम दी नॉलेज नहीं होएगी. सिमिलरली अगर असी प्योर लाइन ऑर्गेनाइजेशन का चार्ट भी देखते हाँ तो इतने सिर्फ और सिर्फ सेल्स रिलेटेड ही गल हो रही है. कोई भी टेक्निकल या फिर मकैनिज्म रिलेटेड कोई भी गल नहीं हो रही. सो इसी तरह जिहड़ा फंक्शनल ऑर्गेनाइजेशन है ये सारिया चीज़ों नू ओवरकम करता है. ओवरकम किदा करता है इतने असी एक फ्लो चार्ट देख रहे हैं. इतने मैनेजिंग डायरैक्टर. सो मैनेजिंग डायरैक्टर दे अंडर तीन स्पेशल एक्सपर्टीज ने. फर्स्ट इज प्रोडक्शन मैनेजर, सैकेंड इज सुपरिटेंडेंट एंड थर्ड इज फोरमैन. सो इन सारे दे अंडर वर्कर्स काम कर रहे ने. नैक्सट असी गल करते हैं फीचर्स ऑफ फंक्शनल ऑर्गेनाइजेशन. इहदे विच असी की करते हाँ स्पैशलिस्ट नू इनवॉल्व करते हाँ टॉप पोजिशंस ते एंड सारे एक्टिविटीज नू इकट्ठा ग्रुप किया जाता है लाइक प्रोडक्शन मार्केटिंग एक्सेट्रा. ये फंक्शन नू किसे एक्सपीरियंस्ड इंचार्ज नू दे दिता जाता है ते जिहड़े सबॉर्डिनेट्स ने या फिर वर्कर्स ने वो डायरेक्टली उस एक्सपीरियंस्ड इंचार्ज नू ही रिपोर्ट करते हैं ते उहदे तो ही सारे ऑर्डर नू लैंदे ने. सो फीचर्स की गल करते हैं. एक्टिविटीज जिहड़ियां डिवाइडेड हुंदियां आ इनटू स्पेसिफाइड फंक्शंस लाइक ऑपरेटर्स फाइनेंस मार्केटिंग. Each functional area is put under charge of functional specialist. Each functional area is put under charge of functional specialist. So, ek specialist de under sare de sare functional area nu rakhya janda hai.
ਸਪੈਸ਼ਲਿਸਟ ਗਿਵ ਆਰਡਰਸ ਰਿਗਾਰਡਿੰਗ ਹਿਸ ਫੰਕਸ਼ਨ, ਉਹਦੇ ਜਿਹੜੇ ਫੰਕਸ਼ਨ ਹੋਣਗੇ ਉਹਦੇ ਰਿਗਾਰਡਿੰਗ ਜਿਹੜਾ ਸਪੈਸ਼ਲਿਸਟ ਆ ਉਹ ਆਰਡਰ ਦੇਗਾ। ਐਵਰੀ ਡਿਸੀਜਨ ਇਜ਼ ਟੇਕਨ ਅੰਡਰ ਕੰਸਿਡਰੇਸ਼ਨ ਆਫ ਫੰਕਸ਼ਨਲ ਸਪੈਸ਼ਲਿਸਟ, ਕੋਈ ਵੀ ਡਿਸੀਜਨ ਹੈ ਪ੍ਰੋਡਕਸ਼ਨ ਦੇ ਰਿਲੇਟਡ ਉਹ ਸਪੈਸ਼ਲਿਸਟ ਨੂੰ ਬਿਨਾਂ ਕੰਸਲਟ ਕੀਤੇ ਨਹੀਂ ਲਿਆ ਜਾਂਦਾ। ਨੈਕਸਟ ਇਜ਼ ਲਾਈਨ ਐਂਡ ਸਟਾਫ ਔਰਗਨਾਈਜੇਸ਼ਨ, ਇਹਦੇ ਇਸ ਔਰਗਨਾਈਜੇਸ਼ਨ ਦੇ ਵਿੱਚ ਜਿਹੜਾ ਸਾਰਾ ਵਰਕ ਹੈ ਉਹਨੂੰ ਇੱਕ ਡਾਇਰੈਕਸ਼ਨ ਦੇ ਵਿੱਚ ਐਂਡ ਡਿਵਾਈਡ ਕੀਤਾ ਜਾਂਦਾ ਹੈ ਅਤੇ ਉਹਨੂੰ ਐਗਜੀਕਿਊਟ ਕੀਤਾ ਜਾਂਦਾ ਹੈ। ਲਾਈਨ ਐਂਡ ਸਟਾਫ ਔਰਗਨਾਈਜੇਸ਼ਨ ਦੋ ਤਰ੍ਹਾਂ ਦੀ ਹੈ। ਫਸਟ ਇਜ਼ ਦੀ ਲਾਈਨ ਪੀਪਲ, ਲਾਈਨ ਪੀਪਲ ਕੌਣ ਨੇ? ਜਿਹੜੇ ਡਾਇਰੈਕਟਲੀ ਰਿਸਪੋਂਸੀਬਲ ਆ ਕਿਸੇ ਵੀ ਟਾਸਕ ਨੂੰ ਪਰਫੋਰਮ ਕਰਨ ਦੇ ਲਈ। ਸਟਾਫ ਪੀਪਲ ਕੌਣ ਨੇ? ਉਹ ਐਕਸਪਰਟ ਜਿਹੜੇ ਐਡਵਾਈਸ ਦਿੰਦੇ ਆ ਦੂਸਰੇ ਲੋਕਾਂ ਨੂੰ। ਸੋ ਇਹ ਇਗਜ਼ਾਮਪਲ ਹੈ ਜੀ ਲਾਈਨ ਐਂਡ ਸਟਾਫ ਔਰਗਨਾਈਜੇਸ਼ਨ ਦੀ। ਸਭ ਤੋਂ ਟੋਪ 'ਤੇ ਹੈ ਜੀ ਬੋਰਡ ਆਫ ਡਾਇਰੈਕਟਰਸ, ਲੈਫਟ 'ਤੇ ਹੈ ਐਗਜ਼ੈਕਟਿਵ ਕਮੇਟੀ, ਮਿਡਲ 'ਤੇ ਹੈ ਮੈਨੇਜਿੰਗ ਡਾਇਰੈਕਟਰ ਜਿਹਦੇ ਅੰਡਰ ਤਿੰਨ ਮੈਨੇਜਰਸ ਜਿਹੜੇ ਨੇ ਕੰਮ ਕਰ ਰਹੇ ਨੇ, ਐਂਡ ਲੈਫਟ ਰਾਈਟ ਸਾਈਡ 'ਤੇ ਨੇ ਕੰਟਰੋਲਰ ਆਫ ਫਾਈਨੈਂਸ। ਨੈਕਸਟ ਅਸੀਂ ਗੱਲ ਕਰਦੇ ਹਾਂ ਜੀ ਟਾਈਪਸ ਆਫ ਸਟਾਫ ਦੀ। ਸਟਾਫ ਜਿਹੜੇ ਆ ਉਹ ਬੇਸਿਕਲੀ ਤਿੰਨ ਤਰ੍ਹਾਂ ਦੇ ਹੁੰਦੇ ਨੇ। ਫਸਟ ਇਜ਼ ਪਰਸਨਲ ਸਟਾਫ, ਸੈਕਿੰਡ ਇਜ਼ ਸਪੈਸ਼ਲਾਈਜ਼ਡ ਸਟਾਫ, ਐਂਡ ਥਰਡ ਇਜ਼ ਜਨਰਲ ਸਟਾਫ। ਪਰਸਨਲ ਸਟਾਫ ਦਾ ਮਤਲਬ ਜੋ ਟੋਪ ਲੈਵਲ ਮੈਨੇਜਰਸ ਆਪਣੇ ਨਾਲ ਸਟਾਫ ਰੱਖਦੇ ਨੇ ਲਾਈਕ ਪਰਸਨਲ ਸੈਕਟਰੀ। ਸਪੈਸ਼ਲਾਈਜ਼ਡ ਸਟਾਫ ਦਾ ਮਤਲਬ ਆ ਜਿਹੜਾ ਸਟਾਫ ਕਿਸੇ ਨਾ ਕਿਸੇ ਸਪੈਸ਼ਲਾਈਜ਼ਡ ਜੋਬ ਲਈ ਅਪੁਆਇੰਟ ਕੀਤਾ ਜਾਂਦਾ ਹੈ ਲਾਈਕ ਮਸ਼ੀਨਿੰਗ ਸਟਾਫ। ਜਨਰਲ ਸਟਾਫ ਹੈ ਜੋ ਜਨਰਲ ਆਫਿਸ ਟਾਈਪ ਵਰਕ ਲਈ ਅਪੁਆਇੰਟ ਹੁੰਦੇ ਨੇ। ਸੋ ਨੈਕਸਟ ਅਸੀਂ ਗੱਲ ਕਰਦੇ ਹਾਂ ਜੀ ਐਡਵਾਂਟੇਜਿਸ ਆਫ ਲਾਈਨ ਐਂਡ ਸਟਾਫ ਔਰਗਨਾਈਜੇਸ਼ਨ। ਸਭ ਤੋਂ ਪਹਿਲਾਂ ਹੈ ਜੀ ਇੰਪਰੂਵਮੈਂਟ ਇਨ ਓਪਰੇਸ਼ਨਲ ਫਰੀਕੁਐਂਸੀ। ਓਪਰੇਸ਼ਨਲ ਫਰੀਕੁਐਂਸੀ ਕਿੱਦਾਂ ਇੰਪਰੂਵ ਹੁੰਦੀ ਹੈ? ਲਾਈਕ ਜਿਹੜਾ ਸਟਾਫ ਐਕਸਪਰਟ ਹੈ ਆਪਣੀ ਫੀਲਡ ਦੇ ਵਿੱਚ ਉਹ ਮੈਨੇਜਰਸ ਨੂੰ ਐਡਵਾਈਸ ਕਰਦੇ ਨੇ ਕਿ ਕਿਹੜੇ ਕਿਹੜੇ ਏਰੀਆਜ਼ ਨੂੰ ਇੰਪਰੂਵ ਕੀਤਾ ਜਾ ਸਕਦਾ ਹੈ, ਕਿਉਂਕਿ ਜਿਹੜਾ ਬੰਦਾ ਜਿਸ ਸਟੇਸ਼ਨ 'ਤੇ ਕੰਮ ਕਰਦਾ ਹੈ ਉਹ ਉਸ ਜਗ੍ਹਾ ਦੇ ਨਾਲ ਸਭ ਤੋਂ ਜ਼ਿਆਦਾ ਕਹਿ ਲਓ ਫੈਮੀਲੀਅਰ ਹੁੰਦਾ ਹੈ, ਔਰ ਉਹਦੇ ਡਰੋਬੈਕਸ ਨੇ ਜਿਹੜੇ ਸਭ ਤੋਂ ਜ਼ਿਆਦਾ ਉਸੀ ਸਟਾਫ ਮੈਂਬਰ ਨੂੰ ਪਤਾ ਹੋਣਗੇ, ਉਸੀ ਵਰਕਰ ਨੂੰ ਪਤਾ ਹੋਣਗੇ। ਸੋ ਆਪਣੇ ਮੈਨੇਜਰ ਨੂੰ ਐਡਵਾਈਸ ਕਰਕੇ ਐਫੀਸ਼ੈਂਸੀ ਨੂੰ ਕਿੱਦਾਂ ਇੰਪਰੂਵ ਕਰਨਾ ਹੈ ਉਹ ਦੱਸ ਸਕਦਾ ਹੈ। ਸੋ ਨੈਕਸਟ ਇਜ਼ ਰਿਡਕਸ਼ਨ ਆਫ ਬਰਡਨ। ਸੋਲਿਊਸ਼ਨ ਨੂੰ ਫਾਇੰਡ ਕਰਨ ਦਾ ਬਰਡਨ ਘੱਟ ਜਾਂਦਾ ਹੈ ਬਿਕੋਜ਼ ਹਰ ਫੀਲਡ ਦਾ ਐਕਸਪਰਟ ਡਿਪਾਰਟਮੈਂਟ ਦੇ ਵਿੱਚ ਅਵੇਲੇਬਲ ਹੈ। ਸੋ ਜਿਹੜਾ ਬਰਡਨ ਹੈ ਵਰਕਰਸ ਦੇ ਉੱਪਰ ਉਹ ਰਿਡਿਊਸ ਹੋ ਜਾਂਦਾ ਹੈ। ਸੋ ਉਹ ਸਿਰਫ ਔਰ ਸਿਰਫ ਆਪਣੇ ਟਾਸਕ ਓਰੀਐਂਟਿਡ ਵਰਕ ਉਹ ਟਾਸਕ ਓਰੀਐਂਟਿਡ ਰਹਿੰਦੇ ਨੇ। ਸੋ ਨੈਕਸਟ ਇਜ਼ ਬੈਟਰ ਡਿਸੀਜਨ। ਸਟਾਫ ਸਪੈਸ਼ਲਿਸਟ ਨੇ ਜਿਹੜੇ ਉਹ ਹੈਲਪ ਕਰਦੇ ਨੇ ਡਿਸੀਜਨ ਨੂੰ ਬੈਟਰ ਲੈਣ ਦੇ ਲਈ। ਨੈਕਸਟ ਇਜ਼ ਫਲੈਕਸੀਬਿਲਿਟੀ। ਫਲੈਕਸੀਬਿਲਿਟੀ ਦਾ ਮਤਲਬ ਹੈ ਕਿਸੇ ਵੀ ਤਰ੍ਹਾਂ ਦੀ ਚੇਂਜ ਨੂੰ ਅਡਾਪਟ ਕਰਨਾ ਈਜ਼ੀਲੀ ਐਂਡ ਉਹਦੇ ਅਕੋਰਡਿੰਗ ਆਪਣੇ ਆਪ ਨੂੰ ਢਾਲ ਲੈਣਾ। ਨੈਕਸਟ ਇਜ਼ ਟ੍ਰੇਨਿੰਗ ਆਫ ਲਾਈਨ ਐਗਜ਼ੈਕਟਿਵ। ਲਾਈਨ ਐਗਜ਼ੈਕਟਿਵ ਨੇ ਜਿਹੜੇ ਉਹਨਾਂ ਨੂੰ ਕੰਟੀਨਿਊਸਲੀ ਜਿਹੜੇ ਆ ਉਹ ਐਡਵਾਈਸ ਰਿਸੀਵ ਕਰਦੇ ਰਹਿੰਦੇ ਨੇ ਐਕਸਪਰਟਸ ਤੋਂ ਵੀ ਇਸ ਚੀਜ਼ ਨੂੰ ਕਿੱਦਾਂ ਬੈਟਰ ਬਣਾਇਆ ਜਾ ਸਕਦਾ ਹੈ। ਸੋ ਨੈਕਸਟ ਹੈ ਜੀ ਹਾਇਰਾਰਕੀਕਲ ਮੈਨੇਜਮੈਂਟ ਸਟਰਕਚਰ। ਇਹ ਜਿਹੜਾ ਸਟਰਕਚਰ ਹੈ ਬੇਸਿਕਲੀ ਲਾਰਜ ਸਾਈਜ਼ ਇੰਡਸਟਰੀ ਦੇ ਵਿੱਚ ਯੂਜ਼ ਹੁੰਦਾ ਹੈ, ਕਿਉਂਕਿ ਜਿਹੜੀ ਇੱਕ ਔਰਗਨਾਈਜੇਸ਼ਨ ਆ ਉਹਦੇ ਵਿੱਚ ਕਾਫੀ ਸਾਰੇ ਲੈਵਲਸ ਹੁੰਦੇ ਨੇ। ਇਹ ਜਿਹੜਾ ਲੈਵਲਸ ਨੇ ਇਹ ਇਨਕਰੀਜ਼ ਹੁੰਦੇ ਰਹਿੰਦੇ ਨੇ ਜਿੱਦਾਂ ਜਿੱਦਾਂ ਬਿਜ਼ਨਸ ਦਾ ਸਾਈਜ਼ ਹੈ ਜੋ ਉਹ ਵੱਧਦਾ ਰਹਿੰਦਾ ਹੈ। ਮੋਸਟ ਆਫ ਦੀ ਬਿਗ ਔਰਗਨਾਈਜੇਸ਼ਨਸ ਨੇ ਜੋ ਉਹਨਾਂ ਦੇ ਵਿੱਚ ਜਨਰਲੀ ਫੋਰ ਲੈਵਲਸ ਆਫ ਮੈਨੇਜਮੈਂਟ ਹੁੰਦੇ ਨੇ। ਫਸਟ ਇਜ਼ ਟੋਪ ਲੈਵਲ ਮੈਨੇਜਮੈਂਟ, ਸੈਕਿੰਡ ਇਜ਼ ਅਪਰ ਮਿਡਲ ਮੈਨੇਜਮੈਂਟ, ਥਰਡ ਇਜ਼ ਮਿਡਲ ਲੈਵਲ ਮੈਨੇਜਮੈਂਟ, ਐਂਡ ਫੋਰਥ ਇਜ਼ ਲੋਅਰ ਲੈਵਲ ਮੈਨੇਜਮੈਂਟ। ਜਿਹੜੀ ਟੋਪ ਲੈਵਲ ਮੈਨੇਜਮੈਂਟ ਹੈ ਉਹਦੇ ਵਿੱਚ ਬੋਰਡ ਆਫ ਡਾਇਰੈਕਟਰਸ ਨੇ, ਮੈਨੇਜਿੰਗ ਡਾਇਰੈਕਟਰਸ ਨੇ। ਇਹ ਔਰਗਨਾਈਜੇਸ਼ਨ ਲਈ ਗੋਲ ਅਤੇ ਓਬਜੈਕਟਿਵ ਨੂੰ ਡਿਸਾਈਡ ਕਰਦੇ ਨੇ। ਅਪਰ ਮਿਡਲ ਮੈਨੇਜਮੈਂਟ ਹੈ ਜੋ ਇਹਦੇ ਅੰਡਰ ਆਉਂਦੇ ਨੇ ਹੈਡਸ ਆਫ ਵੇਰੀਅਸ ਡਿਪਾਰਟਮੈਂਟਸ ਲਾਈਕ ਪ੍ਰੋਡਕਸ਼ਨ, ਪਰਚੇਜ, ਮਾਰਕੀਟਿੰਗ। ਇਹ ਔਰਗਨਾਈਜੇਸ਼ਨ ਦੇ ਜਿਹੜੇ ਪਲੈਨਸ ਨੇ, ਟੋਪ ਲੈਵਲ ਮੈਨੇਜਮੈਂਟ ਜੋ ਪਲੈਨਸ ਨੂੰ ਸੈੱਟ ਕਰਦੀ ਹੈ ਉਹਨਾਂ ਨੂੰ ਐਗਜੀਕਿਊਟ ਕਰਦੇ ਨੇ। ਨੈਕਸਟ ਆਉਂਦੀ ਹੈ ਜੀ ਮਿਡਲ ਲੈਵਲ ਮੈਨੇਜਮੈਂਟ। ਮਿਡਲ ਲੈਵਲ ਮੈਨੇਜਮੈਂਟ ਦੇ ਵਿੱਚ ਆਉਂਦੇ ਨੇ ਹੈਡਸ ਆਫ ਫੰਕਸ਼ਨਲ ਡਿਪਾਰਟਮੈਂਟਸ ਲਾਈਕ ਸੁਪਰਵਾਈਜ਼ਰ, ਜਿਹੜੇ ਕਿ ਡਿਵੋਟ ਕਰਦੇ ਆ ਜ਼ਿਆਦਾ ਟਾਈਮ ਔਰਗਨਾਈਜੇਸ਼ਨ ਦੇ ਵਿੱਚ।
ਜਿੱਦਾਂ ਕਿ ਇੱਕ ਫੋਰਜਿੰਗ ਡਿਪਾਰਟਮੈਂਟ ਹੈ, ਫੋਰਜਿੰਗ ਡਿਪਾਰਟਮੈਂਟ ਦੇ ਵਿੱਚ ਇੱਕ ਸੁਪਰਵਾਈਜ਼ਰ ਹੁੰਦਾ ਹੈ ਜਿਹੜਾ ਸਾਰਾ ਟਾਈਮ ਉੱਥੇ ਰਹਿੰਦਾ ਹੈ, ਉਸ ਕੰਮ ਨੂੰ ਦੇਖਦਾ ਹੈ, ਵਰਕਰਸ ਕਿੱਦਾਂ ਕੰਮ ਕਰ ਰਹੇ ਆ, ਰਿਸੋਰਸਿਸ ਨੂੰ ਪ੍ਰੋਪਰਲੀ ਯੂਟੀਲਾਈਜ਼ ਕਰ ਰਹੇ ਆ ਕਿ ਨਹੀਂ, ਕੋਈ ਮਿਸਹੈਪਨਿੰਗ ਤਾਂ ਨਹੀਂ ਹੋ ਰਹੀ ਜਾਂ ਮਟੀਰੀਅਲ ਵੇਸਟ ਤਾਂ ਨਹੀਂ ਹੋ ਰਿਹਾ। ਸੋ ਇਹ ਸਾਰਾ ਦਾ ਸਾਰਾ ਕੰਮ ਜਿਹੜਾ ਹੈ ਮਿਡਲ ਲੈਵਲ ਮੈਨੇਜਮੈਂਟ ਦੇਖਦੀ ਹੈ। ਸੋ ਲਾਸਟ ਇਜ਼ ਲੋਅਰ ਲੈਵਲ ਮੈਨੇਜਮੈਂਟ। ਲੋਅਰ ਲੈਵਲ ਮੈਨੇਜਮੈਂਟ ਦੇ ਵਿੱਚ ਆ ਜਾਂਦੇ ਆ ਫੋਰਮੈਨ ਆਫ ਵੇਰੀਅਸ ਡਿਪਾਰਟਮੈਂਟਸ, ਲਾਈਕ ਕੁਆਲਿਟੀ ਕੰਟਰੋਲ ਆਫਿਸਰ, ਜਿਹਨਾਂ ਨੂੰ ਜੋਬ ਸਾਈਨ ਕੀਤੀ ਜਾਂਦੀ ਹੈ ਕਿ ਉਹ ਆਪਣੇ ਡਿਪਾਰਟਮੈਂਟ ਦੇ ਵਿੱਚ ਜੋ ਵੀ ਪ੍ਰੋਡਕਟ ਜਾਂ ਪਾਰਟ ਤਿਆਰ ਹੋ ਰਿਹਾ ਉਹਦੀ ਕੁਆਲਿਟੀ ਨੂੰ ਧਿਆਨ ਦੇ ਸਕਣ ਜਾਂ ਉਹਦੀ ਕੁਆਲਿਟੀ ਨੂੰ ਚੈੱਕ ਕਰ ਸਕਣ। ਸੋ ਉਹ ਆਪਣੇ ਵਰਕਰਸ ਨੂੰ ਟ੍ਰੇਨਿੰਗ ਵੀ ਪ੍ਰੋਵਾਈਡ ਕਰਦੇ ਨੇ ਕਿ ਇਸ ਚੀਜ਼ ਨੂੰ ਜਾਂ ਇਸ ਪਾਰਟ ਨੂੰ ਕਿੱਦਾਂ ਇੰਪਰੂਵ ਕੀਤਾ ਜਾ ਸਕਦਾ ਹੈ। ਸੋ ਨੈਕਸਟ ਐਂਡ ਲਾਸਟ ਅਸੀਂ ਦੇਖਦੇ ਹਾਂ ਜੀ ਹਾਇਰਾਰਕੀਕਲ ਮੈਨੇਜਮੈਂਟ ਦਾ ਜਿਹੜਾ ਸਟਰਕਚਰ ਹੈ ਉਹ ਕਿੱਦਾਂ ਦਾ ਹੈ। ਸਭ ਤੋਂ ਟੋਪ ਲੈਵਲ ਤੇ ਆ ਜਾਂਦੇ ਆ ਬੋਰਡ ਆਫ ਡਾਇਰੈਕਟਰਸ ਐਂਡ ਮੈਨੇਜਿੰਗ ਡਾਇਰੈਕਟਰ, ਜਿਹੜਾ ਕਿ ਤੁਹਾਨੂੰ ਮੈਂ ਦੱਸਿਆ ਸੀਗਾ ਟੋਪ ਲੈਵਲ ਮੈਨੇਜਮੈਂਟ ਹੈ। ਉਸ ਤੋਂ ਬਾਅਦ ਆ ਜਾਂਦੇ ਆ ਜੀ ਪ੍ਰੋਡਕਸ਼ਨ ਮੈਨੇਜਰ, ਫਾਈਨੈਂਸ ਮੈਨੇਜਰ, ਮਾਰਕੀਟਿੰਗ ਮੈਨੇਜਰ, ਜਿਹੜੇ ਬੋਰਡ ਆਫ ਡਾਇਰੈਕਟਰ ਜਾਂ ਮੈਨੇਜਿੰਗ ਡਾਇਰੈਕਟਰ ਦੇ ਪਲਾਨਸ ਨੂੰ ਐਗਜੀਕਿਊਟ ਕਰਦੇ ਆ। ਨੈਕਸਟ ਆਉਂਦੇ ਆ ਜੀ ਸੁਪਰੀਡੈਂਟਸ, ਹੈਡ ਆਫ ਸੈਕਸ਼ਨ, ਬ੍ਰਾਂਚ ਮੈਨੇਜਰ। ਉਸ ਤੋਂ ਬਾਅਦ ਆਉਂਦੇ ਆ ਜੀ ਸੁਪਰਵਾਈਜ਼ਰਸ, ਫਾਈਨੈਂਸ ਐਂਡ ਅਕਾਊਂਟ ਆਫਿਸਰਸ, ਸੇਲਸ ਆਫਿਸਰਸ, ਐਂਡ ਲਾਸਟ ਦੇ ਵਿੱਚ ਜਿਹੜੀ ਲੋਅਰ ਲੈਵਲ ਮੈਨੇਜਮੈਂਟ ਹੈ ਦੈਟ ਇਜ਼ ਵਰਕਰਸ, ਕਲਰਕਸ, ਸੇਲਸਮੈਨ। ਸੋ ਇਹ ਸੀ ਸਾਡਾ ਹਾਇਰਾਰਕੀਕਲ ਮੈਨੇਜਮੈਂਟ ਦਾ ਸਟਰਕਚਰ। ਸੋ ਨੈਕਸਟ ਐਂਡ ਲਾਸਟ ਟੋਪਿਕ ਆਫ ਯੂਅਰ ਫਸਟ ਚੈਪਟਰ ਇਜ਼ ਡਿਪਾਰਟਮੈਂਟਲਾਈਜੇਸ਼ਨ। ਇਹਦਾ ਮਤਲਬ ਹੈ ਔਰਗਨਾਈਜੇਸ਼ਨ ਨੂੰ ਨੰਬਰ ਆਫ ਡਿਪਾਰਟਮੈਂਟਸ ਦੇ ਵਿੱਚ ਡਿਵਾਈਡ ਕਰਨਾ। ਸੋ ਇਹਦੀ ਡੈਫੀਨੇਸ਼ਨ ਵੀ ਹੈ, ਇਟ ਇਜ਼ ਗਰੁੱਪਿੰਗ ਆਫ ਜੋਬਸ, ਪ੍ਰੋਸੈਸਿਸ ਐਂਡ ਰਿਸੋਰਸਿਸ ਇਨ ਟੂ ਲੋਜੀਕਲ ਯੂਨਿਟਸ ਟੂ ਪਰਫੋਰਮ ਸਮ ਔਰਗਨਾਈਜੇਸ਼ਨਲ ਟਾਸਕ। ਸੋ ਨੈਕਸਟ ਇਜ਼ ਐਡਵਾਂਟੇਜਿਸ ਆਫ ਡਿਪਾਰਟਮੈਂਟਲਾਈਜੇਸ਼ਨ। ਫਸਟ ਇਜ਼ ਸਪੈਸ਼ਲਾਈਜੇਸ਼ਨ। ਸਪੈਸ਼ਲਾਈਜੇਸ਼ਨ ਦਾ ਮਤਲਬ ਸਪੈਸ਼ਲਾਈਜੇਸ਼ਨ ਇਨ ਪ੍ਰੋਡਕਸ਼ਨ, ਸਪੈਸ਼ਲਾਈਜੇਸ਼ਨ ਇਨ ਟੈਸਟਿੰਗ, ਸਪੈਸ਼ਲਾਈਜੇਸ਼ਨ ਇਨ ਪਰਚੇਜ। ਸੋ ਨੈਕਸਟ ਇਜ਼ ਪਰਫੋਰਮੈਂਸ ਅਪਰੇਜ਼ਲ। ਡਿਪਾਰਟਮੈਂਟਲਾਈਜੇਸ਼ਨ ਦੇ ਨਾਲ ਪਰਫੋਰਮੈਂਸ ਅਪਰੇਜ਼ਲ ਈਜ਼ੀ ਰਹਿੰਦੀ ਹੈ। ਐਚ ਆਰ ਡਿਪਾਰਟਮੈਂਟ ਆ ਜਿਹੜਾ ਉਹ ਤੁਹਾਡੀਆਂ ਐਕਟੀਵਿਟੀਜ਼ ਨੂੰ ਈਜ਼ੀਲੀ ਓਬਜ਼ਰਵ ਕਰ ਸਕਦਾ ਹੈ ਡਿਪਾਰਟਮੈਂਟਲਾਈਜੇਸ਼ਨ ਦੇ ਥਰੂ, ਅਤੇ ਉਹਨਾਂ ਨੂੰ ਅਪਰੇਜ਼ ਕਰਦਾ ਹੈ। ਨੈਕਸਟ ਇਜ਼ ਫੈਸਿਲੀਟੇਟਸ ਫਿਕਸਿੰਗ ਰਿਸਪੋਂਸੀਬਿਲਿਟੀਜ਼। ਸੋ ਇਹਦੇ ਨਾਲ ਕੀ ਹੁੰਦਾ ਹੈ, ਰਿਸਪੋਂਸੀਬਿਲਿਟੀਜ਼ ਜੋ ਹੈ ਉਹ ਫਿਕਸ ਕਰ ਦਿੱਤੀਆਂ ਜਾਂਦੀਆਂ ਨੇ ਡਿਪਾਰਟਮੈਂਟ ਦੇ ਹਿਸਾਬ ਦੇ ਨਾਲ, ਵੀ ਇਹ ਜਿਹੜਾ ਡਿਪਾਰਟਮੈਂਟ ਹੈ ਸਿਰਫ ਔਰ ਸਿਰਫ ਪ੍ਰੋਡਕਸ਼ਨ ਨੂੰ ਹੈਂਡਲ ਕਰੇਗਾ, ਅਗਲਾ ਡਿਪਾਰਟਮੈਂਟ ਹੈ ਜੋ ਸਿਰਫ ਔਰ ਸਿਰਫ ਪਰਚੇਜਿੰਗ ਨੂੰ ਹੈਂਡਲ ਕਰੇਗਾ। ਸੋ ਇਹਦੇ ਨਾਲ ਜਿਹੜੀਆਂ ਰਿਸਪੋਂਸੀਬਿਲਿਟੀਜ਼ ਆ ਉਹ ਫਿਕਸ ਕਰ ਦਿੱਤੀਆਂ ਜਾਂਦੀਆਂ ਨੇ। ਨੈਕਸਟ ਇਜ਼ ਫੈਸਿਲੀਟੇਟਸ ਬੈਟਰ ਕੰਟਰੋਲ। ਇਹਦੇ ਨਾਲ ਜਿਹੜਾ ਕੰਟਰੋਲ ਹੈ ਓਬਵੀਅਸਲੀ ਬੈਟਰ ਮਿਲੇਗਾ, ਜਦੋਂ ਆਪਾਂ ਹਰ ਕਿਸੇ ਨੂੰ ਉਹਦਾ ਕੰਮ ਡਿਫਾਈਨ ਕਰਕੇ ਦੇਵਾਂਗੇ, ਫਿਕਸ ਕਰਕੇ ਦੇਵਾਂਗੇ। ਨੈਕਸਟ ਇਜ਼ ਫੈਸਿਲੀਟੇਟਸ ਇਨ ਗਰੋਥ ਐਂਡ ਐਕਸਪੈਂਸ਼ਨ। ਸੋ ਗਰੋਥ ਐਂਡ ਐਕਸਪੈਂਸ਼ਨ ਦੇ ਵਿੱਚ ਵੀ ਇਹ ਈਜ਼ੀਲੀ ਸਾਨੂੰ ਫੈਸਿਲੀਟੇਟ ਕਰੇਗਾ, ਅਸੀਂ ਆਪਣੇ ਰਿਜ਼ਿਊਮੇ ਆਪਣੇ ਸੀਵੀ ਦੇ ਵਿੱਚ ਈਜ਼ੀਲੀ ਲਿਖ ਪਾਵਾਂਗੇ ਵੀ ਸਾਨੂੰ ਕਿਸ ਫੀਲਡ ਦੇ ਵਿੱਚ ਸਪੈਸ਼ਲਾਈਜੇਸ਼ਨ ਹਾਸਿਲ ਹੈ। ਨੈਕਸਟ ਐਂਡ ਲਾਸਟ ਇਜ਼ ਫੈਸਿਲੀਟੇਟਸ ਇਨ ਓਪਟੀਮਮ ਯੂਟੀਲਾਈਜੇਸ਼ਨ ਆਫ ਰਿਸੋਰਸਿਸ। ਓਪਟੀਮਮ ਯੂਟੀਲਾਈਜੇਸ਼ਨ ਆਫ ਰਿਸੋਰਸਿਸ ਦਾ ਮਤਲਬ ਆ ਕਿ ਇੱਕ ਰਿਸੋਰਸ ਤੋਂ ਆਪਾਂ ਆਊਟਪੁੱਟ ਹੈ ਜਿਹੜੀ ਉਹ ਮੈਕਸੀਮਮ ਕਿੱਦਾਂ ਕੱਢਣੀ ਹੈ। ਸੋ ਡਿਪਾਰਟਮੈਂਟਲਾਈਜੇਸ਼ਨ ਦੇ ਨਾਲ ਓਪਟੀਮਮ ਯੂਟੀਲਾਈਜੇਸ਼ਨ ਆ ਜਿਹੜੀ ਉਹ ਸਾਨੂੰ ਮਿਲਦੀ ਹੈ। ਸੋ ਇਹ ਸੀ ਤੁਹਾਡਾ ਅੱਜ ਦਾ ਟੋਪਿਕ, ਇਹਦੇ ਨਾਲ ਹੀ ਤੁਹਾਡਾ ਜਿਹੜਾ ਫਸਟ ਚੈਪਟਰ ਹੈ ਪ੍ਰਿੰਸੀਪਲਸ ਆਫ ਮੈਨੇਜਮੈਂਟ ਉਹ ਕੰਪਲੀਟ ਹੁੰਦਾ ਹੈ। ਸੋ ਆਪਣੇ ਨੈਕਸਟ ਲੈਕਚਰਸ ਦੇ ਵਿੱਚ ਅਸੀਂ ਸਾਡਾ ਸੈਕਿੰਡ ਚੈਪਟਰ ਸਟਾਰਟ ਕਰਾਂਗੇ ਵਿਚ ਇਜ਼ ਲੀਡਰਸ਼ਿਪ ਐਂਡ ਮੋਟੀਵੇਸ਼ਨ। ਥੈਂਕ ਯੂ।